ओ हाँ जी, की हाल चाल ने। ਅੱਜ ਆਪਾਂ ਬਣਾ ਰਹੇ ਹਾਂ ਪਲਸ ਮੋਇਤੋ। ਪਲਸ ਟੋਫੀ ਆਂਦੀ, ਆਪਾਂ ਉਹਦੇ ਨਾਲ ਮੋਇਤੋ ਬਣਾਵਾਂਗੇ। ਤੇ ਜ਼ਿਆਦਾ ਲੇਟ ਨਾ ਕਰੀਏ, ਸਟਾਰਟ ਕਰਦੇ ਆ। ਪਹਿਲਾਂ ਪਲਸ ਟੋਫੀਆਂ ਲੈ ਲੈਂਦੇ ਆ। ਉਹਦਾ ਚੰਗੀ ਤਰ੍ਹਾਂ ਆਪਾਂ ਪਾਊਡਰ ਬਣਾ ਲਾਂਗੇ ਤੇ ਵਿੱਚ ਨਾਲ ਚੀਨੀ ਮਿਕਸ ਕਰ ਲਾਂਗੇ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਲਈ ਵਧੀਆ ਰੈਸਿਪੀਜ਼ ਹੋਰ ਲਿਆਵਾਂਗੇ। ਤੇ ਹੁਣ ਇੱਕ ਗਲਾਸ ਲੈਂਦੇ ਆਪਾਂ ਤੇ ਇਹਦੇ ਵਿੱਚ ਆਪਾਂ ਪਾਊਡਰ ਪਾਵਾਂਗੇ। ਫਿਰ ਉਸ ਤੋਂ ਬਾਅਦ ਪੁਦੀਨਾ ਪਾਵਾਂਗੇ ਤੇ ਸੋਡਾ ਪਾਵਾਂਗੇ। ਲੋ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲੋ ਤੁਹਾਡਾ ਤਿਆਰ ਹੈ ਮੋਇਤੋ। ਤੇ ਮਿਲਦੇ ਹਾਂ ਨੈਕਸਟ ਵੀਡੀਓ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ।